ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਨਫੋਕਸ ਦੇ ਵਿੱਚ। ਮੈਂ ਹਾਂ ਰੁਪਿੰਦਰ ਕੌਰ। ਨਵੇਂ ਸਾਲ ਦੇ ਵਿੱਚ ਇਨਫੋਕਸ ਦਾ ਇੱਕ ਨਵਾਂ ਐਪੀਸੋਡ ਲੈ ਕੇ ਅਸੀਂ ਇੱਕ ਵਾਰੀ ਫੇਰ ਤੋਂ ਹਾਜ਼ਰ ਹਾਂ। ਜਦੋਂ ਵੀ ਅਸੀਂ ਨਵੇਂ ਸਾਲ ਦੇ ਵਿੱਚ ਦਸਤਕ ਦਿੰਦੇ ਹਾਂ, ਉੱਥੇ ਇੱਕ ਵਾਰੀ ਪਿਛਲੇ ਸਾਲ ਵਿੱਚ ਨਜ਼ਰ ਜ਼ਰੂਰ ਮਾਰਨੇ ਹਾਂ, ਪਿਛਲੇ ਸਾਲ ਦਾ ਲੇਖਾ ਜੋਖਾ ਤਿਆਰ ਕਰਦੇ ਹਾਂ। ਲੇਖੇ ਜੋਖੇ ਦੀ ਗੱਲ ਅਸੀਂ ਇਸ ਲਈ ਕਰ ਰਹੇ ਹਾਂ ਕਿਉਂਕਿ ਅੱਜ ਦੇ ਐਪੀਸੋਡ ਵਿੱਚ ਅਸੀਂ ਖਾਸ ਤੌਰ ਤੇ ਜ਼ਿਕਰ ਕਰਾਂਗੇ ਟੈਕਸ ਫਾਈਲਿੰਗ ਦਾ। ਟੈਕਸ ਫਾਈਲਿੰਗ ਜੋ ਹਰ ਕੈਨੇਡੀਅਨ ਲਈ ਕਰਨਾ ਜ਼ਰੂਰੀ ਹੈ, ਖਾਸ ਤੌਰ ਤੇ ਜਿਹੜੇ ਸਟੂਡੈਂਟਸ ਸੈਪਟੈਂਬਰ ਬੈਚ ਵਿੱਚ ਜਾਂ ਫਿਰ ਜਨਵਰੀ ਦੇ ਬੈਚ ਲਈ ਕੈਨੇਡਾ ਪਹੁੰਚੇ ਨੇ, ਉਹਨਾਂ ਲਈ ਵੀ ਟੈਕਸ ਫਾਈਲਿੰਗ ਬਹੁਤ ਜ਼ਰੂਰੀ ਹੈ। ਪਰ ਟੈਕਸ ਫਾਈਲਿੰਗ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਹੈ, ਇਸੇ ਸੰਬੰਧੀ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਚਾਰਟਰਡ ਅਕਾਊਂਟੈਂਟ ਪ੍ਰੋਫੈਸ਼ਨਲ ਪਵਨਜੀਤ ਸੋਹੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ ਰੁਪਿੰਦਰ ਜੀ, ਥੈਂਕ ਯੂ ਫॉर ਹੈਵਿੰਗ ਮੀ। ਇਟਸ ਐਨ ਆਨਰ। ਪਵਨਜੀਤ ਜੀ, ਜਿਵੇਂ ਮੈਂ ਗੱਲ ਕੀਤੀ ਕਿ ਹਰ ਕੈਨੇਡੀਅਨ ਲਈ ਟੈਕਸ ਫਾਈਲ ਕਰਨਾ ਜ਼ਰੂਰੀ ਹੈ, ਭਾਵੇਂ ਇਨਕਮ ਹੈਗੀ ਹੈ, ਨਹੀਂ ਹੈਗੀ ਹੈ, ਘੱਟ ਹੈਗੀ ਹੈ, ਜ਼ਿਆਦਾ ਹੈਗੀ ਹੈ। ਉੱਥੇ ਹੀ ਜਿਹੜੇ ਸਟੂਡੈਂਟਸ ਜੋ ਹਰ ਸਾਲ ਵੱਡੀ ਤਾਦਾਦ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਇੱਧਰ ਪਹੁੰਚਦੇ ਨੇ, ਉਹਨਾਂ ਲਈ ਵੀ ਟੈਕਸ ਫਾਈਲਿੰਗ ਇੰਪੋਰਟੈਂਟ ਹੈ। ਪਰ ਕਈ ਵਾਰ ਨਈ ਕੰਟਰੀ ਵਿੱਚ ਆ ਕੇ, ਨਈ ਥਾਂ ਤੇ ਆ ਕੇ ਸਾਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੁੰਦਾ। ਇਸ ਲਈ ਸਾਡਾ ਅੱਜ ਦਾ ਮਕਸਦ ਇਹ ਹੈਗਾ ਇਸ ਐਪੀਸੋਡ ਦਾ ਕਿ ਉਹਨਾਂ ਸਟੂਡੈਂਟਸ ਨੂੰ ਇਹ ਜਾਣਕਾਰੀ ਦਈਏ। ਤਾਂ ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਕਿ ਜੋ ਇੰਟਰਨੈਸ਼ਨਲ ਸਟੂਡੈਂਟਸ ਆ ਰਹੇ ਨੇ, ਖਾਸ ਤੌਰ ਤੇ ਉਹਨਾਂ ਲਈ ਟੈਕਸ ਫਾਈਲਿੰਗ ਕਿਉਂ ਜ਼ਰੂਰੀ ਹੈ? ਟੈਕਸ ਫਾਈਲਿੰਗ ਕੈਨ ਐਨੀਬਡੀ ਜਿਹੜਾ ਵੀ ਰੈਜ਼ੀਡੈਂਟ ਕੈਨੇਡਾ ਵਿੱਚ ਆਉਂਦਾ ਹੈ, ਉਹਨਾਂ ਨੂੰ ਫਾਈਲ ਕਰਨ ਦੀ ਲੋੜ ਹੁੰਦੀ ਹੈ। ਨਾਓ ਹਰੇਕ ਦਾ ਡਿਫਰੈਂਟ ਰਿਕੁਆਇਰਮੈਂਟਸ ਹੁੰਦੀਆਂ। ਕਈਆਂ ਦੀ ਇੱਥੇ ਇਨਕਮ ਜਿਹੜੀ ਕਮਾਈ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ ਰਿਪੋਰਟ ਕਰਨੀ ਪੈਂਦੀ ਹੈ ਤਾਂ ਕਿ ਉਹਨਾਂ ਨੇ ਸਹੀ ਅਮਾਊਂਟ ਦਾ ਟੈਕਸ ਦਿੱਤਾ ਹੋਏਗਾ ਗਵਰਨਮੈਂਟ ਨੂੰ। ਜੇ ਉਹਨਾਂ ਨੇ ਵੱਧ ਦੇ ਦਿੱਤਾ, ਫਿਰ ਉਹਨਾਂ ਨੂੰ ਉਹ ਥੋੜ੍ਹੇ ਬਹੁਤ ਪੈਸੇ ਵਾਪਸ ਆ ਜਾਂਦੇ ਨੇ। ਸਟੂਡੈਂਟਸ ਦੀ ਜਨਰਲੀ ਇਨਕਮ ਨਹੀਂ ਹੁੰਦੀ, ਇਸ ਕਰਕੇ ਸੋ ਕਾਫੀ ਟਾਈਮ ਉਹ ਸੋਚਦੇ ਨੇ ਵੀ ਸਾਨੂੰ ਇੱਥੇ ਫਾਈਲ ਕਰਨ ਦੀ ਲੋੜ ਨਹੀਂ ਹੈਗੀ। ਬਟ ਦੇ ਸ਼ੁੱਡ ਸਟਿਲ ਫਾਈਲ ਈਵਨ ਦੋ ਜੇ ਉਹਨਾਂ ਨੂੰ ਟੈਕਸ ਨਹੀਂ ਦੇਣ ਦੀ ਲੋੜ, ਕਿਉਂਕਿ ਉਹਦੇ ਵਿੱਚ ਕਾਫੀ ਬੈਨੀਫਿਟਸ ਹੁੰਦੇ ਨੇ। ਹੁਣ ਓਬਵੀਅਸਲੀ ਉਹ ਇੱਥੇ ਸਟੂਡੈਂਟ ਤੌਰ 'ਤੇ ਆਏ ਨੇ, ਸੋ ਉਹ ਇੱਥੇ ਕਾਲਜ ਜਾ ਰਹੇ ਨੇ। ਵੈਨ ਯੂ ਗੋ ਟੂ ਕਾਲਜ, ਜਿਹੜੀ ਤੁਹਾਡੀ ਟਿਊਸ਼ਨ ਹੈਗੀ ਆ ਫੀਸ, ਉਹ ਤੁਸੀਂ ਆਪਣੇ ਟੈਕਸ ਰਿਟਰਨ ਵਿੱਚ ਖਰਚੇ 'ਚ ਪਾ ਸਕਦੇ ਹੋ। ਨਾ ਖਰਚੇ ਪਾਉਣ ਵਿੱਚ ਤੁਹਾਨੂੰ ਕੋਈ ਫਾਇਦਾ ਤਾਂ ਮਿਲਣਾ ਨਹੀਂ ਹੈ, ਕਿਉਂਕਿ ਤੁਹਾਡੀ ਨਾ ਇਨਕਮ ਹੈਗੀ ਹੈ ਜਿਹਦੀ ਤੁਸੀਂ ਘਟਾ ਸਕੋਗੇ। ਬਟ ਉਹਦਾ ਇਹ ਬੈਨੀਫਿਟ ਹੈਗਾ ਵੀ ਜਿਹੜੀ ਟਿਊਸ਼ਨ ਹੈਗੀ ਆ, ਤੁਸੀਂ ਇਨਡੈਫੀਨਿਟਲੀ ਉਹਨੂੰ ਕੈਰੀ ਫੋਰਵਰਡ ਕਰ ਸਕਦੇ ਹੋ ਹਰ ਸਾਲ ਤੱਕ, ਜਦੋਂ ਤੱਕ ਤੁਸੀਂ ਉਹਨੂੰ ਵਰਤ ਨਹੀਂ ਲੈਂਦੇ। ਸੋ ਤੁਸੀਂ ਜੇ ਤੁਸੀਂ ਇੱਥੇ 2 ਸਾਲ ਦਾ ਜਾਂ 3 ਸਾਲ ਦਾ ਜਾਂ 4 ਸਾਲ ਦਾ ਪ੍ਰੋਗਰਾਮ ਕਰ ਰਹੇ ਹੋ, ਤੁਸੀਂ ਹਰ ਸਾਲ ਫਾਈਲ ਕਰਕੇ ਉਹ ਕ੍ਰੈਡਿਟਸ ਕਲੇਮ ਕਰੀ ਜਾਣੇ ਨੇ। ਐਂਡ ਉਹ ਫੈਡਰਲ ਗਵਰਨਮੈਂਟ ਟਰੈਕ ਰੱਖਦੀ ਹੈ, ਉਹਨੂੰ ਕੈਰੀ ਫੋਰਵਰਡ ਕਰਦੀ ਜਾਂਦੀ ਆ। ਦੈਨ ਲੈਟਸ ਸੇ 5ਵੇਂ ਸਾਲ ਵਿੱਚ ਤੁਹਾਡੀ ਪੜ੍ਹਾਈ ਮੁੱਕੀ ਐਂਡ ਤੁਹਾਨੂੰ ਜੌਬ ਮਿਲ ਗਈ ਹੈ ਕਿਤੇ, ਉਸ ਸਾਲ ਵਿੱਚ ਜਦੋਂ ਤੁਸੀਂ ਕਮਾਈ ਕਰੋਗੇ, ਉਸ ਸਾਲ ਵਿੱਚ ਤੁਸੀਂ ਫਿਰ ਜਿਹੜੀ ਆਪਣੀ ਸਾਰੇ ਪੜ੍ਹਾਈ ਦੇ ਖਰਚੇ ਕੀਤੇ ਸੀਗੇ, ਉਹਦੇ ਅਗੇਂਸਟ ਫਿਰ ਕਲੇਮ ਕਰ ਸਕਦੇ ਹੋ। ਉਹਦਾ ਫਾਇਦਾ ਫਿਰ ਇਹ ਹੈਗਾ ਵੀ ਤੁਹਾਡੀ ਇਨਕਮ ਜਿਹੜੀ ਟੈਕਸੇਬਲ ਇਨਕਮ ਹੈ ਉਹ ਘੱਟ ਜਾਏਗੀ ਐਂਡ ਦੈਨ ਤੁਹਾਨੂੰ ਫਿਰ ਕਾਫੀ ਪੈਸੇ ਉਦੋਂ ਵਾਪਸ ਮਿਲ ਜਾਣਗੇ। ਜੀ, ਯਾਨੀ 5 ਸਾਲ ਦੀ ਪੜ੍ਹਾਈ ਦਾ ਜਿਹੜਾ ਵੀ ਖਰਚਾ ਹੈਗਾ, ਉਹ 5 ਸਾਲ ਬਾਅਦ ਵੀ ਉਸ ਨੂੰ ਕਲੇਮ ਕਰ ਸਕਦੇ ਹਾਂ। ਹਾਂਜੀ, ਯੂ ਕੈਨ ਕੈਰੀ ਦੋਜ਼ ਅੰਟਿਲ ਜਦੋਂ ਤੱਕ ਸਾਰੇ ਯੂਜ਼ ਨਹੀਂ ਹੋ ਜਾਂਦੇ। ਸੋ ਜੇ ਪਹਿਲੇ 5ਵੇਂ ਸਾਲ ਤੁਸੀਂ ਕੰਮ ਵੀ ਕੀਤਾ ਹੈ ਐਂਡ ਤੁਹਾਡੀ ਇੰਨੀ ਕਮਾਈ ਨਹੀਂ ਸੀਗੀ ਐਂਡ ਤੁਸੀਂ ਨਹੀਂ ਸਾਰੇ ਵਰਤੇ, ਦੈਨ ਦੈਟਸ ਓਕੇ। ਉਹ ਫਿਰ 6ਵੇਂ ਸਾਲ ਵਿੱਚ ਜਿਹੜੇ ਬਾਕੀ ਦੇ ਬਚੇ ਹੋਣਗੇ, ਉਹ ਤੁਸੀਂ ਉਦੋਂ ਕਲੇਮ ਕਰਕੇ ਬਾਕੀ ਸਾਰੇ ਰਿਕਵਰ ਕਰ ਸਕਦੇ ਹੋ। ਜੀ, ਪਰ ਕਈ ਵਾਰੀ ਇਹ ਹੁੰਦਾ ਕਿ ਜਦੋਂ ਅਸੀਂ ਬੈਕ ਹੋਮ ਜਾਂ ਹੋਰ ਕੰਟਰੀਜ਼ ਤੋਂ ਇੱਧਰ ਆਉਂਦੇ ਹਾਂ ਤਾਂ ਇੱਕ ਸ਼ਾਇਦ ਦਿਮਾਗ 'ਚ ਇੱਕ ਹੁੰਦਾ ਕਿ ਟੈਕਸ ਫਾਈਲਿੰਗ ਜ਼ਰੂਰੀ ਨਹੀਂ ਹੈਗਾ। ਪਰ ਕੀ ਸਟੂਡੈਂਟਸ ਨੂੰ ਜਦੋਂ ਇੱਧਰ ਲੈਂਡ ਕਰਦੇ ਆ ਜਾਂ ਕਾਲਜਸ ਜੁਆਇਨ ਕਰਦੇ ਆ, ਯੂਨੀਵਰਸਿਟੀ ਜਾਂਦੇ ਆ, ਤਾਂ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਦਿਸ ਇਜ਼ ਇੰਪੋਰਟੈਂਟ? Yes, I think a majority of colleges, universities ਜਿਹੜੇ ਕੈਨੇਡਾ ਵਿੱਚ ਨੇ, ਉਹ ਆਪਣੇ student unions ਵਿੱਚ self tax clinics ਰੱਖਦੇ ਨੇ and it's usually kept around somewhere between February to April. So ਜਿਹੜੇ ਵੀ students ਆਪਣੇ colleges, universities attend ਕਰ ਰਹੇ ਨੇ, ਆਪਣੀ student union ਤੋਂ inquire ਕਰ ਸਕਦੇ ਨੇ ਵੀ ਉਹ ਕਦੋਂ clinics ਹੋਣਗੇ and ਉਹ majority of time ਉਹ free ਦੇ clinics ਹੁੰਦੇ ਨੇ, ਸੋ ਆਪਣੇ tax returns ਉਦੋਂ free ਦੇ ਉਹਨਾਂ ਤੋਂ ਭਰਾ ਸਕਦੇ ਨੇ। ਜੀ, ਜਿਹੜੇ ਸੈਪਟੈਂਬਰ ਬੈਚ ਵਿੱਚ ਸਟੂਡੈਂਟਸ ਆਏ ਨੇ ਜਾਂ ਫਿਰ ਜਨਵਰੀ ਲਈ ਵੀ ਆਏ ਨੇ, ਇੱਕ ਬੈਨੀਫਿਟ ਤੁਸੀਂ ਦੱਸਿਆ ਕਿ ਜਦੋਂ ਉਹ ਜੌਬ ਉਹਨਾਂ ਨੂੰ ਮਿਲਦੀ ਹੈ ਉਦੋਂ ਉਹ ਕਲੇਮ ਕਰ ਸਕਦੇ ਆ। ਇਸ ਤੋਂ ਇਲਾਵਾ ਹੋਰ ਕੀ ਬੈਨੀਫਿਟਸ ਨੇ ਜਾਂ ਹੋਰ ਕੀ ਇੰਬਰਸਮੈਂਟਸ ਉਹਨਾਂ ਨੂੰ ਮਿਲ ਸਕਦੀਆਂ? ਇਟ ਡਿਪੈਂਡਸ ਪ੍ਰੋਵਿੰਸ ਟੂ ਪ੍ਰੋਵਿੰਸ, ਹਰ ਇੱਕ ਰੂਲਸ ਡਿਫਰੈਂਟ ਹੁੰਦੇ ਨੇ। ਫॉर एग्जांपल मैं ब्रिटिश कोलंबिया तो हाँ, उत्थे ऑब्वियसली डिफरेंट रूल्स है, इत्थे ओंटारियो विच डिफरेंट रूल्स है, but some of the things you qualify for is like the GST credit. GST credit was introduced ताकि जेरे low income individuals है ने उन्हां नूं GST ना देनी पए on normal everyday expenses. सो ਉਹ ਜਦੋਂ ਤੁਸੀਂ ਆਪਣੇ ਟੈਕਸ ਰਿਟਰਨ ਰਿਪੋਰਟ ਕਰੋਗੇ ਨਾ, ऑब्वियसली शो करोगे भी मेरी बहुत लो income हैगी आ,
then based on a certain formula ਤੁਹਾਨੂੰ GST ਮਿਲਦੀ ਹੈ every 3 months and that can depend from $100 to a couple $100 every 3 months so ਉਹਦਾ ਵੀ benefit ਮਿਲ ਸਕਦਾ ਹੈ and then there's additional provincial rebates like carbon taxes the rebate ਮਿਲਦੇ ਨੇ so there's a whole lot of benefits to be taken but you can obviously only get those benefits ਜੇ ਤੁਸੀਂ ਆਪਣੇ tax return ਭਰੋਗੇ ਤੇ ਇਹਨਾਂ ਦੀ ਡੈਡਲਾਈਨ ਕੀ ਹੁੰਦੀ ਹੈ ਹਰ ਇੱਕ Canadian citizen ਦੀ deadline ਹੈਗੀ ਹੈ April 30th sorry not citizen ਹਰ ਇੱਕ resident ਦੀ and एक काफ़ी important चीज़ हैगी है a lot of people सोचते हैं भी वो citizen होंगे फिर ही return भरना पैंदा है but that's not necessarily the case तुसी बस Canada जे रह रहे हो and permanent तौर ते आए हो even if you're a student and 6 महीने तो वध रह रहे हो then you have to file a tax return in Canada ਜੀ ਇੱਕ ਤੁਸੀਂ ਦੱਸਿਆ ਕਿ ਟਿਊਸ਼ਨ ਫੀ ਜਿਵੇਂ ਹੁੰਦੀ ਹੈ ਉਹ ਆਪਣੇ ਖਰਚੇ ਵਿੱਚ ਸ਼ੋ ਕਰ ਸਕਦੇ ਆ ਇਸ ਤੋਂ ਇਲਾਵਾ ਸਟੂਡੈਂਟਸ ਜਿਵੇਂ ਥੋੜੇ ਟਾਈਮ ਬਾਅਦ ਉਹਨਾਂ ਨੂੰ 40 ਆਵਰਸ ਹੁੰਦਾ ਕਿ ਉਹ ਜੌਬ ਵੀ ਕਰ ਸਕਦੇ ਆ ਜਾਂ ਹੋਰ ਕਿਸ ਤਰ੍ਹਾਂ ਦੇ ਖਰਚੇ ਹੈਗੇ ਆ ਜੋ ਉਹ ਸ਼ੋ ਕਰ ਸਕਦੇ ਆ ਸੋ ਜੇ ਉਹ ਜੌਬ ਕਰ ਰਹੇ ਨੇ ਇੱਥੇ ਕੈਨੇਡਾ ਵਿੱਚ ਔਨ ਅ ਟੈਂਪਰੇਰੀ ਬੇਸਿਸ ਬਿਕਾਜ਼ ਆਈ ਥਿੰਕ ਦੇ ਆਰ ਓਨਲੀ ਅਲਾਉਡ ਟੂ ਵਰਕ 20 ਆਵਰਸ ਅ ਵੀਕ they will be getting a T4 from their employer ਉਹ ਉਹਨਾਂ ਨੂੰ ਆਪਣੀ ਇਨਕਮ ਵਿੱਚ ਪਾਣੀ ਪੈਣੀ ਹੈ The issue is ਜਿਹੜੀ ਤੁਹਾਡੀ ਇਨਕਮ ਹੈਗੀ ਆ ਅਬਾਊਟ 12-13 ਹਜ਼ਾਰ ਕੈਨੇਡਾ ਵਿੱਚ ਟੈਕਸ ਫ੍ਰੀ ਹੁੰਦੀ ਆ ਉਹ ਤੋਂ ਬਾਅਦ ਹੀ ਟੈਕਸ ਲੱਗਦਾ ਹੈ ਸੋ ਜੇ ਉਹ ਟੈਂਪਰੇਰੀਲੀ ਕੰਮ ਕਰ ਰਹੇ ਨੇ their income might not reach that amount and ਉਹਨਾਂ ਨੂੰ ਟੈਕਸ ਨਹੀਂ ਦੇਣਾ ਪਏਗਾ ਜੇ ਉਹਨਾਂ ਨੇ ਆਲਰੇਡੀ ਕਟਾ ਲਿਆ ਸਮ ਟੈਕਸ ਔਨ देयर ਜਦੋਂ ਉਹਨਾਂ ਨੂੰ ਵੀਕਲੀ ਪੇਚੈਕਸ ਮਿਲ ਰਹੀ ਹੈ ਦੈਨ ਉਹ ਉਹਨਾਂ ਨੂੰ ਟੈਕਸ ਵਾਪਸ ਆ ਜਾਏਗਾ ਮੀਨਵਾਲ ਜਿਹੜੀ ਉਹਨਾਂ ਦੇ ਟਿਊਸ਼ਨ ਕ੍ਰੈਡਿਟਸ ਨੇ ਕਿਉਂਕਿ ਉਹ ਵਰਤੇ ਨਹੀਂ ਗਏ ਉਹ ਕੈਰੀ ਫੋਰਵਰਡ ਹੁੰਦੇ ਰਹਿਣਗੇ ਜੀ ਇੱਕ ਹੋਰ ਅਸੀਂ ਦੇਖ ਰਹੇ ਹਾਂ ਕਿ ਅੱਜ ਕੱਲ ਫਰਾਡ ਟੈਕਸ ਫਾਈਲ ਕਰਨ 'ਚ ਬਹੁਤ ਚੱਲ ਰਿਹਾ ਹੈ ਜਿਵੇਂ CRA ਫਰਾਡ ਕਾਲਸ ਸਾਨੂੰ ਆਉਂਦੀਆਂ ਕਿ ਉਹ CRA ਤੋਂ ਕਾਲ ਕਰ ਰਹੇ ਹੈ ਜਾਂ ਫਿਰ ਇਸ ਤਰ੍ਹਾਂ ਦੇ ਮੈਸੇजेस ਆਉਂਦੇ ਆ ਉਸ ਤਰ੍ਹਾਂ ਦੇ ਫਰਾਡ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਜੇ ਤੁਹਾਨੂੰ CRA ਤੋਂ ਕਦੀ ਫੋਨ ਕਾਲ ਆਏ ਐਂਡ ਉਹ ਕਹਿਣ ਵੀ ਤੁਹਾਨੂੰ ਟੈਕਸ ਦੇਣਾ ਪੈਣਾ ਹੈ ਅਸੀਂ ਤੁਹਾਨੂੰ ਹੁਣੇ ਜੇਲ੍ਹ ਵਿੱਚ ਭੇਜ ਦੇਣਾ ਦੈਟਸ ਕਲੀਅਰਲੀ ਅ ਇੰਡੀਕੇਸ਼ਨ ਆਫ ਫਰਾਡ CRA ਕਦੀ ਇਸ ਤਰ੍ਹਾਂ ਕਦੀ ਪ੍ਰੈਸ਼ਰ ਨਹੀਂ ਪਾਉਂਦੀ ਉਹ ਪਹਿਲਾਂ ਆਬਵੀਅਸਲੀ ਤੁਹਾਨੂੰ ਚਿੱਠੀਆਂ ਲਿਖਣਗੇ ਵੀ ਤੁਸੀਂ ਟੈਕਸ ਰਿਟਰਨ ਨਹੀਂ ਭਰਿਆ ਜਾਂ ਸਾਡੇ ਹਿਸਾਬ ਨਾਲ ਤੁਹਾਡੀ ਇੰਨੀ ਇਨਕਮ ਬਣਦੀ ਹੈ ਸੋ ਉਸ ਹਿਸਾਬ ਨਾਲ ਇੰਨਾ ਟੈਕਸ ਬਣਦਾ ਹੈ ਓਨਲੀ ਇਨ ਐਕਸਟ੍ਰੀਮ ਸਰਕਮਸਟੈਂਸਿਸ ਜੇ ਤੁਸੀਂ ਨਹੀਂ ਉਹਨਾਂ ਨੂੰ ਰਿਸਪੌਂਡ ਕਰੋਗੇ ਆਫਟਰ 6 ਮਹੀਨੇ ਔਰ ਸਮਥਿੰਗ ਦੈਨ ਦੇ ਵਿਲ ਰਿਜ਼ੋਰਟ ਟੂ ਸਰਕਮਸਟੈਂਸਿਸ ਬਟ ਦੇ ਵਿਲ ਨੈਵਰ ਸੈਂਡ ਦ ਪੁਲਿਸ ਟੂ ਯੂਰ ਹਾਊਸ ਪਰ ਜੇ ਕੋਈ ਇਸ ਤਰ੍ਹਾਂ ਦੇ ਫਰਾਡ ਵਿੱਚ ਫਸ ਜਾਂਦਾ ਹੈ ਤਾਂ ਉਹਨਾਂ ਲਈ ਕੋਈ ਸੁਝਾਅ ਮੇਰੀ ਬੈਸਟ ਸੁਜੈਸ਼ਨ ਹੈਗੀ ਆ ਬਈ ਮੈਸੇਜ ਲੈ ਲੈਣ ਜੋ ਵੀ ਮੈਸੇਜ ਹੈਗਾ ਹੈ ਬਾਕੀ ਉਹ ਤੋਂ ਬਾਅਦ ਆਪਣੇ ਆਪ CRA ਨੂੰ ਫੋਨ ਕਰਨ ਉਹਨਾਂ ਦਾ ਨੈਸ਼ਨਲ ਫੋਨ ਨੰਬਰ ਹੈਗਾ 1-800-959-8281 ਫॉर ਇੰਡੀਵਿਜੂਅਲਸ ਉਸ ਨੰਬਰ ਤੇ ਫੋਨ ਕਰਕੇ CRA ਤੋਂ ਇਨਕੁਆਇਰ ਕਰਨ ਵੀ ਉਹਨਾਂ ਦਾ ਕੋਈ ਟੈਕਸ ਦੇਣ ਵਾਲਾ ਹੈ ਜਾਂ ਕੋਈ ਕੰਸਰਨ ਹੈਗੀ ਆ ਉਹਨਾਂ ਦੀ ਫਾਈਲ ਤੇ CRA ਏਜੰਟ ਵੁੱਡ ਲੈਟ them know ਪਵਨਜੀਤ ਜੀ ਜ਼ਿਆਦਾਤਰ ਜਿਹੜੇ ਸਟੂਡੈਂਟਸ ਆਉਂਦੇ ਆ ਉਹਨਾਂ ਦੇ ਮਨ 'ਚ ਇਹ ਹੁੰਦਾ ਹੈ ਕਿ ਜੇ ਉਹ ਜੌਬ ਵੀ ਨਹੀਂ ਕਰ ਰਹੇ ਹੈ ਜਾਂ ਉਹਨਾਂ ਦੇ ਨਾਲ ਜਿਹੜੇ ਸਪਾਊਸ ਆਉਂਦੇ ਆ ਇਫ ਦੈਟ ਪਰਸਨ ਇਜ਼ ਨਾਟ ਵਰਕਿੰਗ ਤਾਂ ਸਟੂਡੈਂਟ ਤਾਂ ਟੈਕਸ ਫਾਈਲ ਕਰ ਰਿਹਾ ਹੈ ਬਟ ਨਾਲ ਦਾ ਜਿਹੜਾ ਉਹਨਾਂ ਦਾ ਸਪਾਊਸ ਹੈਗਾ ਕਿਉਂਕਿ ਉਹ ਜੌਬ ਨਹੀਂ ਕਰ ਰਹੇ ਉਹਨਾਂ ਲਈ ਟੈਕਸ ਫਾਈਲ ਕਰਨਾ ਜ਼ਰੂਰੀ ਨਹੀਂ ਹੈ ਬਟ ਉਹਨਾਂ ਲਈ ਟੈਕਸ ਫਾਈਲ ਕਰਨਾ ਜ਼ਰੂਰੀ ਕਿਉਂ ਹੈਗਾ ਯੂ ਰਾਈਟ ਵੀ ਕੈਨੇਡਾ ਵਿੱਚ ਟੈਕਸ ਜ਼ਰੂਰੀ ਫਾਈਲ ਕਰਨ ਦੀ ਲੋੜ ਨਹੀਂ ਹੈ ਬਟ ਉਹਦਾ ਬੈਨੀਫਿਟ ਇਹ ਹੈਗਾ ਵੀ ਤੁਹਾਨੂੰ ਕ੍ਰੈਡਿਟਸ ਨਹੀਂ ਮਿਲਣਗੇ like we talked about GST credits ਮਿਲਦੇ ਨੇ low income individuals ਨੂੰ ਉਹਦਾ ਤੁਹਾਨੂੰ benefit ਨਹੀਂ ਮਿਲੇਗਾ as well as ਤੁਸੀਂ ਨਾ ਆਪਣਾ ਕੋਈ record ਨਹੀਂ establish ਕਰ ਰਹੇ ਕੈਨੇਡਾ ਵਿੱਚ and I think that's very important for various different reasons ਹੁਣ ਕਈ local ਚੀਜ਼ਾਂ ਲਈ ਤੁਸੀਂ apply ਕਰਨਾ ਹੁੰਦਾ ਹੈ any for services like applying for a gym membership because you're a low income individual first thing ਉਹ ਤੁਹਾਨੂੰ ਹਮੇਸ਼ਾ ਪੁੱਛਣਗੇ ਵੀ ਆਪਣਾ notice assessment ਵਿਖਾਓ ਐਂਡ ਨੋਟਿਸ ਅਸੈਸਮੈਂਟ ਉਦੋਂ ਹੀ ਮਿਲਦਾ ਹੈ ਜਦੋਂ ਤੁਸੀਂ ਆਪਣਾ ਟੈਕਸ ਰਿਟਰਨ ਭਰਦੇ ਹੋ ਐਂਡ ਨੋਟਿਸ ਅਸੈਸਮੈਂਟ ਕੀ ਹੁੰਦਾ ਹੈ ਵੀ ਤੁਸੀਂ ਆਪਣਾ ਟੈਕਸ ਰਿਟਰਨ ਭਰੋਗੇ CRA ਉਹਦਾ ਚੈੱਕ ਕਰਦਾ ਹੈ ਵੀ ਇਹ ਇਨਫੋਰਮੇਸ਼ਨ ਜਿਹੜੀ ਇਹਨਾਂ ਨੇ ਰਿਪੋਰਟ ਕੀਤੀ ਹੈ ਉਹ ਸਾਡੇ ਕੋਲ ਜਿਹੜੇ ਰੈਕਰਡਸ ਨੇ ਉਹਦੇ ਨਾਲ ਮਿਲਦੀ ਹੈ ਕਿ ਨਹੀਂ ਜੇ EMPLOYEE ਨੇ ਥੋੜਾ ਬਹੁਤ ਕੰਮ ਕੀਤਾ ਕਿਤੇ ਉਹਨਾਂ ਨੂੰ ਵੀ T4 EMPLOYERS ਤੋਂ ਮਿਲਦੀ ਹੈ ਸੋ ਉਹਦੇ ਨਾਲ ਮੈਚ ਕਰਦੀ ਹੈ ਕਿ ਨਹੀਂ ਐਂਡ ਦੈਨ ਉਹ ਸਾਰਾ ਮੈਚ ਚੈੱਕ ਕਰਕੇ ਦੈਨ ਦੇ ਇਸ਼ੂ ਅ ਨੋਟਿਸ ਅਸੈਸਮੈਂਟ ਵੀ ਅਸੀਂ ਤੁਹਾਡੇ ਨਾਲ ਅਗਰੀ ਕਰਦੇ ਹਾਂ ਜਾਂ ਅਸੀਂ ਤੁਹਾਡੇ ਨਾਲ ਨਹੀਂ ਐਗਰੀ ਕਰਦੇ ਹਾਂ ਨਾ ਫਰਕ ਕਰਾਂਗੇ ਇਸ ਕਰਕੇ ਸੋ ਉਹ ਜਿਹੜਾ ਨੋਟਿਸ ਅਸੈਸਮੈਂਟ ਹੈ ਉਹ ਓਫੀਸ਼ੀਅਲ ਡਾਕੂਮੈਂਟੇਸ਼ਨ ਮੰਨਿਆ ਜਾਂਦਾ ਹੈ ਵੀ ਤੁਸੀਂ ਆਪਣਾ ਟੈਕਸ ਰਿਟਰਨ ਭਰਤਾ ਹੈ and most of the services use those notice assessments to make the decision by ਇਸ individual ਦੀ income ਹੈਗੀ ਹੈ tax return ਭਰ ਰਿਹਾ for various different purposes one of the key reasons is ਜੇ ਤੁਸੀਂ ਕਦੀ ਆਪਣਾ bank loan apply ਕਰਨਾ ਹੋਏਗਾ
ਫਰਸਟ ਥਿੰਗ ਬੈਂਕ ਵਾਲੇ ਆਲਵੇਜ਼ ਆਸਕ ਪੁੱਛਣਗੇ ਤੁਹਾਨੂੰ ਵੀ ਆਪਣੇ ਪਿਛਲੇ 2 ਜਾਂ 3 ਸਾਲ ਦੇ ਨੋਟਿਸ ਅਸੈਸਮੈਂਟਸ ਵਿਖਾਓ ਸੋ ਜੇ ਤੁਸੀਂ ਆਪਣਾ ਟੈਕਸ ਰਿਟਰਨ ਨਹੀਂ ਭਰ ਰਹੇ ਦੈਨ ਯੂ ਹੈਵ ਨੋ ਡਾਕੂਮੈਂਟੇਸ਼ਨ ਟੂ ਸ਼ੋ ਟੂ ਦ ਬੈਂਕ ਐਂਡ ਬੈਂਕ ਤੁਹਾਨੂੰ ਅਪਰੂਵ ਨਹੀਂ ਕਰੇਗਾ ਸੋ ਇਸ ਕੇਸ ਵਿੱਚ ਇਟਸ ਆਲਵੇਜ਼ ਇੰਪੋਰਟੈਂਟ ਜੇ ਤੁਹਾਡੀ ਇਨਕਮ ਹੈ ਨਹੀਂ ਹੈ ਜਾਂ ਵਟਐਵਰ ਦ ਸਰਕਮਸਟੈਂਸਿਸ ਤੁਸੀਂ ਆਲਵੇਜ਼ ਆਪਣੇ ਟੈਕਸ ਰਿਟਰਨ ਭਰਿਆ ਕਰੋ ਜੀ even in circumstances if one person has income and the second spouse doesn't have any income regardless both should still be filing and kai vari when you're to see can suggest kita spouses which we credits claim kite jande ne so if one spouse is not working and dusre spouse kam kar rahe ne ਸਾਰਿਆਂ ਦਾ ਬੇਸਿਕ ਪਰਸਨਲ ਅਮਾਉਂਟ ਅਸੀਂ ਕਹਿੰਦੇ ਹਾਂ ਜਿਹੜਾ ਪਹਿਲਾਂ $12-13,000 ਜਿਹੜਾ ਟੈਕਸ ਫ੍ਰੀ ਹੁੰਦਾ ਹੈ ਜੇ ਇੱਕ ਸਪਾਊਸ ਨਹੀਂ ਵਰਤ ਰਿਹਾ ਉਹ ਦੂਸਰੇ ਸਪਾਊਸ ਦੇ ਟੈਕਸ ਰਿਟਰਨ ਤੇ ਟ੍ਰਾਂਸਫਰ ਹੋ ਜਾਂਦਾ ਹੈ ਸੋ ਇਨਸਟੈਡ ਆਫ ਉਹਨਾਂ ਦੀ ਇਨਕਮ 12,000 ਤੇ ਟੈਕਸ ਨਾ ਲੱਗੇ ਉਹ ਫਿਰ ਆਲਮੋਸਟ 24,000 ਤੱਕ ਟੈਕਸ ਨਹੀਂ ਲੱਗਦਾ ਜੀ ਤੇ ਇਹ ਜਿਹੜਾ ਜੇ ਉਹ ਕੰਮ ਨਹੀਂ ਵੀ ਕਰ ਰਿਹਾ ਸਪਾਊਸ ਐਨਓਏ ਜਦੋਂ ਉਹਨਾਂ ਨੂੰ ਮਿਲਦਾ ਹੈ ਉਹ ਕਈ ਵਾਰੀ ਸਬਸਿਡੀਜ਼ ਲੈਣ 'ਚ ਵੀ ਹੈਲਪਫੁਲ ਹੁੰਦਾ ਹੈ Yes, of course. There's a lot of subsidies available in Canada. It depends on what you're looking out for. You can apply for low-income gym memberships, for example, and there's so many different services. School programs, after-school programs that you can apply for. But they will, of course, ask for your notice assessment to show because notice assessment ਜੇ ਨਾ ਹੋਏ ਉਹਨਾਂ ਨੂੰ ਕੁਝ ਆਈਡੀਆ ਨਹੀਂ ਵੀ ਤੁਹਾਡੀ ਇਨਕਮ ਕਿ ਹਾਈ ਹੈ ਲੋ ਹੈ ਕਿਉਂਕਿ ਟੈਕਸ ਰਿਟਰਨ ਤੇ ਕੋਈ ਵੀ ਟੈਕਸ ਪ੍ਰੋਗਰਾਮ ਡਾਊਨਲੋਡ ਕਰਕੇ ਆਪਣਾ ਬਣਾ ਸਕਦਾ ਕਿਸ ਹਿਸਾਬ ਨਾਲ ਬਟ ਅ ਨੋਟਿਸ ਅਸੈਸਮੈਂਟ ਇਜ਼ ਅ ਆਫੀਸ਼ੀਅਲ ਕਨਫਰਮੇਸ਼ਨ ਫਰਮ ਦ ਗਵਰਨਮੈਂਟ ਵੀ ਅਸੀਂ ਅਗਰੀ ਕਰਦੇ ਹਾਂ ਵੀ ਇਹਨਾਂ ਦੀ ਆ ਇਨਕਮ ਹੈਗੀ ਜੀ ਸਟੂਡੈਂਟਸ ਤੋਂ ਬਾਰੇ ਅਸੀਂ ਗੱਲਬਾਤ ਕੀਤੀ ਹੈ ਪਰ ਹੋਰ ਜਿਹੜੇ ਰੈਜ਼ੀਡੈਂਟਸ ਨੇ ਜੋ ਟੈਕਸ ਫਾਈਲ ਕਰਦੇ ਨੇ ਉਹਨਾਂ ਸੰਬੰਧੀ ਵੀ ਗੱਲਬਾਤ ਕਰਾਂਗੇ ਪਰ ਫਿਲਹਾਲ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਇਨ ਫੋਕਸ ਵਿੱਚ ਤੁਹਾਡਾ ਸਵਾਗਤ ਹੈ ਗੱਲਬਾਤ ਚੱਲ ਰਹੀ ਹੈ ਟੈਕਸ ਸੰਬੰਧੀ ਪਵਨਜੀਤ ਸੋਹੀ ਜੀ ਦੇ ਨਾਲ ਪਵਨਜੀਤ ਜੀ ਜਿਵੇਂ ਆਪਾਂ ਗੱਲ ਕੀਤੀ ਸਟੂਡੈਂਟਸ ਦੀ ਇੱਕ ਹੋਰ ਦੇਖੀਏ ਐਸਪੈਕਟ ਦਾ ਬਿਜ਼ਨਸ ਖਾਸ ਤੌਰ ਤੇ ਜਿਨ੍ਹਾਂ ਨੂੰ ਟੈਕਸ ਫਾਈਲ ਕਰਨਾ ਮੈਂਡੇਟਰੀ ਹੈ ਕਰਨਾ ਵੀ ਹੁੰਦਾ ਹੈ ਪਰ ਜਦੋਂ ਆਪਾਂ ਬਿਜ਼ਨਸ ਦੀ ਗੱਲ ਕਰਦੇ ਹਾਂ ਤਾਂ ਕੀ ਰਿਕੁਆਇਰਮੈਂਟਸ ਹੁੰਦੀਆਂ ਬਿਜ਼ਨਸ ਲਈ ਟੈਕਸ ਫਾਈਲਿੰਗ ਵੇਲੇ ਸੋ ਬਿਜ਼ਨਸ ਇਹ ਕਾਫੀ ਇੰਪੋਰਟੈਂਟ ਚੀਜ਼ ਹੈਗੀ ਆ ਪਹਿਲਾਂ ਵੀ ਉਹ ਕਿਸ ਤਰ੍ਹਾਂ ਦੇ ਬਿਜ਼ਨਸ ਸੈਟਅਪ ਕਰਦੇ ਨੇ ਯੂਜਲੀ ਜਦੋਂ ਤੁਸੀਂ ਬਿਜ਼ਨਸ ਸੈਟਅਪ ਕਰਨਾ ਹੈ ਇਟਸ ਆਲਵੇਜ਼ ਰეკਮੈਂਡਡ ਤੁਸੀਂ ਐਜ਼ ਅ ਸੋਲ ਪ੍ਰੋਪਰਾਈਟਰ ਸੈਟਅਪ ਕਰੋ ਐਂਡ ਉਹਦਾ ਮਤਲਬ ਹੁੰਦਾ ਹੈ ਯੂ ਐਜ਼ ਅ ਇੰਡੀਵਿਜੂਅਲ ਹੈਵ ਸੈਟਅਪ ਅ ਬਿਜ਼ਨਸ ਉਹਦੀ ਇੰਨੀ ਜ਼ਿਆਦਾ ਰਿਕੁਆਇਰਮੈਂਟਸ ਨਹੀਂ ਹੁੰਦੀਆਂ ਉਹਦੀ ਜਿਹੜੀ ਵੀ ਇਨਕਮ ਖਰਚੇ ਹੈਗੇ ਨੇ ਉਹ ਤੁਸੀਂ ਆਪਣੇ ਪਰਸਨਲ ਟੈਕਸ ਰਿਟਰਨ ਤੇ ਡਿਸਕਲੋਜ਼ ਕਰਨੇ ਨੇ and you simply just need to register a GST number or business number with CRA to get started. Now, ਉਹਦੇ ਵਿੱਚ ਕੀ specific requirements apply ਕਰਦੀਆਂ that will obviously depend on ਤੁਸੀਂ ਕਿਸ ਤਰ੍ਹਾਂ ਦਾ business ਚਲਾ ਰਹੇ ਹੋ ਜੇ ਤੁਸੀਂ specific goods ਵੇਚ ਰਹੇ ਹੋ then ਤੁਹਾਨੂੰ HST ਲਈ register ਕਰਨਾ ਪੈਣਾ ਹੈ in certain provinces you'll have to register for GST and PST. If you're only providing services, then ਉਹਦੇ ਤੇ ਕੱਲੀ HST ਜਾਂ GST apply ਕਰੇਗੀ there won't be any PST. ਜੇ ਤੁਸੀਂ ਆਪਣੇ workers hire ਕਰਨੇ ਨੇ then you need to have workers compensation coverage because ਜੇ ਕਿਤੇ ਕੋਈ ਗਲਤੀ ਹੋ ਜਾਏ and employer hurt ਹੋ ਜਾਏ you need to have the insurance coverage to protect their workers. ਪਰ ਜਦੋਂ ਅਸੀਂ ਦੇਖਦੇ ਹਾਂ ਕਿ ਕਈ ਬਿਜ਼ਨਸ ਵਿੱਚ ਪ੍ਰਾਈਵੇਟ ਲਿਮਿਟਡ ਹੈ ਜਾਂ ਕੰਪਨੀ ਹੈ ਤਾਂ ਉਹਨਾਂ ਦੋਨਾਂ ਲਈ ਵੀ ਫਰਕ ਹੁੰਦਾ ਹਾਂਜੀ ਉਹ ਲੀਗੈਲਿਟੀ ਇਸ਼ੂਜ਼ ਆ ਜਾਂਦੀਆਂ ਕਈ ਵਾਰੀ ਬਿਜ਼ਨਸਿਸ ਆਰ ਰਿਕੁਆਇਰਡ ਟੂ ਹੈਵ ਲਿਮਿਟਡ ਕੰਪਨੀ ਲਿਮਿਟਡ ਜਾਂ ਇਨਕੋਰਪੋਰੇਟਡ ਇਹ ਸਾਰੀ ਇੱਕ ਤਰ੍ਹਾਂ ਦੀ ਇਨਕੋਰਪੋਰੇਟਡ ਕੰਪਨੀਜ਼ ਹੁੰਦੀਆਂ ਦੈਟ ਹੈਵ ਟੂ ਬੀ ਰਜਿਸਟਰਡ ਥਰੂ BC ਰਜਿਸਟਰੀ ਐਂਡ ਦੇਰ ਅ ਸੈਪਰੇਟ ਐਂਟਿਟੀ ਸੋ ਪਹਿਲਾਂ ਸੋਲ ਪ੍ਰੋਪਰਾਈਟਰ ਜਦੋਂ ਤੁਸੀਂ ਹੁੰਦੇ ਹੋ ਉਹ ਤੁਸੀਂ ਆਪਣੇ ਆਪ ਰਿਪਰੈਜ਼ੈਂਟ ਕਰ ਰਹੇ ਹੋ ਐਜ਼ ਅ ਬਿਜ਼ਨਸ ਪਰਸਨ no income expenses ਖਰਚੇ ਤੁਸੀਂ ਆਪਣੇ personal tax return ਵਿੱਚ declare ਕਰ ਰਹੇ ਹੋ when you become a limited ਜਾਂ incorporated company ਤੁਸੀਂ ਇੱਕ standalone entity create ਕਰ ਲਿਆ and ਤੁਸੀਂ ਉਹਦੇ shareholder ਬਣ ਗਏ ਹੋ and you might even work for that company as an employee ਜੇ ਤੁਸੀਂ ਉਹਦੇ ਵਿੱਚ actively ਕੰਮ ਕਰ ਰਹੇ ਹੋ and you take wages out of there that becomes a standalone entity and ਉਹਨੂੰ limited ਕਹਿੰਦੇ ਹਨ because ਉਹਦੀ limited liability ਬਣ ਜਾਂਦੀ ਹੈ So in case something ever goes wrong, the individual can only go after that company, not the owner that owns that company. So that's a key clarification between those two type of businesses.
Of course, there's a lot more things that change with the limited company. ਤੁਹਾਨੂੰ ਆਪਣੇ separate tax return ਭਰਨੇ ਪੈਂਦੇ ਨੇ just for the limited company. ਉਹਦੇ ਵਿੱਚੋਂ ਤੁਸੀਂ ਜਿਹੜੀ ਕੋਈ ਕਮਾਈ ਕੱਢੋਗੇ you have the option of ਤੁਸੀਂ ਕਿਸ ਤਰ੍ਹਾਂ ਉਹ income declare ਕਰਨੀ ਹੈ, and most commonly we've heard of wages as a T4 ਜਾਂ dividends as a T5. ਜਦੋਂ ਤੁਸੀਂ sole proprietor ਹੁੰਦੇ ਹੋ ਤੁਹਾਡੀ option ਨਹੀਂ ਹੁੰਦੀ as a dividends, because dividends you can only take out of a limited company. So ਕਾਫੀ ਫਰਕ ਹੈਗੇ ਨੇ. It always will depend on ਬਈ ਤੁਹਾਡੀ ਕੀ requirements ਹੈਗੀਆਂ, ਕਿੰਨੀ ਤੁਸੀਂ ਆਪਣੀ liability expose ਕਰਨਾ ਚਾਹੁੰਦੇ ਹੋ ਜਾਂ ਨਹੀਂ, as well as ਬਈ ਤੁਸੀਂ ਤੁਹਾਡੀ income ਕਿੰਨੀ ਹੋਏਗੀ. Obviously if you're a high income earner it's always suggested ਬਈ ਤੁਸੀਂ ਆਪਣੀ company ਨੂੰ incorporate ਕਰੋ ਤਾਂ ਕਿ ਜਿੰਨੇ ਤੁਸੀਂ ਪੈਸੇ ਤੁਹਾਨੂੰ ਆਪਣੀ ਲਾਈਫਸਟਾਈਲ ਲਈ ਚਾਹੀਦੇ ਨੇ ਉਹ ਤੁਸੀਂ ਕਢਾ ਲਓ, ਬਟ ਬਾਕੀ ਦੇ ਕੰਪਨੀ ਵਿੱਚ ਰੱਖੋ ਕਿਉਂਕਿ ਕੰਪਨੀ ਦਾ ਟੈਕਸ ਰੇਟ ਬਹੁਤ ਘੱਟ ਹੁੰਦਾ ਹੈ ਜੀ। ਪਰ ਕਈ ਵਾਰ ਅਸੀਂ ਦੇਖਿਆ ਕਿ ਲੋਕ ਜਿਵੇਂ ਘਰੋਂ ਹੀ ਬਿਜ਼ਨਸ ਕਰ ਰਹੇ ਹੈ ਜਾਂ ਆਪਣੀ ਬੇਸਮੈਂਟਸ ਤੋਂ ਕਰ ਰਹੇ ਹੈ ਤਾਂ ਉਹ ਵੀ ਕੁਝ ਅਮਾਉਂਟ ਕਰ ਸਕਦੇ ਹੈ ਫਾਈਲ। ਸੋ ਆਈ ਥਿੰਕ ਤੁਸੀਂ ਸੁਜੈਸਟ ਕਰਿਓ ਵੀ ਕੀ ਖਰਚੇ ਪਾ ਸਕਦੇ ਨੇ। ਖਰਚੇ ਤੁਸੀਂ ਬਿਜ਼ਨਸ ਵਿੱਚ ਕੋਈ ਵੀ ਪਾ ਸਕਦੇ ਹੋ ਜਿਹੜਾ ਤੁਹਾਨੂੰ ਕਰਨਾ ਪੈਣਾ ਹੈ ਟੂ ਮੇਕ ਬਿਜ਼ਨਸ ਇਨਕਮ। ਸੋ ਫॉर ਐਗਜ਼ਾਮਪਲ ਤੁਸੀਂ ਬਿਜ਼ਨਸ ਚਲਾਉਣ ਲਈ ਤੁਹਾਨੂੰ ਸੈੱਲ ਫੋਨ ਦੀ ਲੋੜ ਹੋਏਗੀ, ਓਬਵੀਅਸਲੀ ਤੁਸੀਂ ਵਰਤੋਗੇ, ਆਪਣੀ ਕਾਰ ਦੀ ਲੋੜ ਹੋਏਗੀ, ਉਹਨੂੰ ਡਰਾਈਵ ਅਰਾਊਂਡ ਕਰੋਗੇ। ਤੁਸੀਂ ਆਪਣੇ ਘਰ ਚੋਂ ਜੇ ਬਿਜ਼ਨਸ ਚਲਾ ਰਹੇ ਹੋ ਸੋ ਸਰਟਨ ਪੋਰਸ਼ਨ ਆਫ ਯਰ ਹਾਊਸ ਯੂ ਯੂਜ਼ਿੰਗ ਫॉर ਬਿਜ਼ਨਸ ਪਰਪਸਿਸ, ਸੋ ਤੁਸੀਂ ਉਹਦਾ ਥੋੜਾ ਜਿਹਾ ਹਿੱਸਾ ਲਾ ਕੇ ਆਪਣੇ ਕੰਪਨੀ 'ਚ ਖਰਚੇ ਪਾ ਸਕਦੇ ਹੋ ਜੀ। ਜਦੋਂ ਵੀ ਇੱਧਰ ਨਵੇਂ ਇਮੀਗ੍ਰੈਂਟ ਆਉਂਦੇ ਆ ਤਾਂ ਉਹਨਾਂ ਨੂੰ ਇੱਕ ਸਲਾਹ ਦਿੱਤੀ ਜਾਂਦੀ ਹੈ ਕਿ ਤੁਸੀਂ ਟੈਕਸ ਫਾਈਲਿੰਗ ਸੇਵਿੰਗ ਅਕਾਊਂਟ ਜਿਹੜਾ ਹੈਗਾ ਉਹਨੂੰ ਓਪਨ ਕਰੋ, ਉਹਦੇ ਨਾਲ ਤੁਹਾਨੂੰ ਬੈਨੀਫਿਟ ਹੋਏਗਾ ਟੈਕਸ ਫਾਈਲਿੰਗ ਲਈ। ਤਾਂ TFSA ਦਾ ਕੀ ਬੈਨੀਫਿਟ ਹੋ ਸਕਦਾ ਹੈ? TFSA ਦਾ ਇਹ ਬੈਨੀਫਿਟ ਹੈਗਾ ਵੀ ਜੇ ਤੁਸੀਂ ਆਪਣੇ ਪੈਸੇ ਡਾਇਰੈਕਟਲੀ ਇਨਵੈਸਟ ਕਰੋ ਇਨ ਗੈਰੰਟੀਡ ਇਨਕਮ ਸਰਟੀਫਿਕੇਟ, ਉਹਦੇ ਵਿੱਚ ਤੁਹਾਨੂੰ ਇੰਟਰਸਟ ਦਾ ਬੈਨੀਫਿਟ ਮਿਲੇਗਾ, ਬਟ ਤੁਹਾਨੂੰ ਬੈਂਕ T5 ਸਲਿੱਪ ਦੇ ਦੇਗਾ। T5 ਸਲਿੱਪ ਜਿਹੜੀ ਹੈਗੀ ਆ ਉਹ ਤੁਹਾਡੀ ਇਨਕਮ ਵਿੱਚ ਜਾਏਗੀ ਐਂਡ ਉਹਦੇ ਤੇ ਤੁਹਾਨੂੰ ਟੈਕਸ ਦੇਣਾ ਪੈਂਦਾ ਹੈ। TFSA ਦਾ ਇਹ ਰੋਲ ਹੈਗਾ ਵੀ ਦੇ ਵਾਂਟ ਜਿਹੜੇ ਇੰਡੀਵਿਜੂਅਲਸ ਕੋਲ ਇੰਨੀ ਜ਼ਿਆਦਾ ਇਨਵੈਸਟਮੈਂਟਸ ਨਹੀਂ ਹੈਗੀਆਂ ਉਹ ਉਸ TFSA ਅਕਾਊਂਟ ਵਿੱਚ ਪਾਉਣ ਤਾਂ ਕਿ ਉਹਦੀ ਜੇ ਕਮਾਈ ਹੈਗੀ ਆ ਉਹਦੇ ਤੇ ਟੈਕਸ ਨਾ ਲੱਗੇ। So it's meant for individuals that are medium sized families, not high income earners, ਕਿਉਂਕਿ ਇਹਦੇ ਤੇ ਲਿਮਿਟ ਹੈਗਾ ਹੈ। So up to about right now the balance is about $65,000 ਤੁਸੀਂ TFSA ਵਿੱਚ ਪਾ ਸਕਦੇ ਹੋ। ਉਹਦੇ ਤੇ ਜਿਹੜੀ ਵੀ ਡਿਵੀਡੈਂਡਸ ਇੰਟਰਸਟ ਕਮਾਈ ਹੋਏਗੀ ਉਹਦੇ ਤੇ ਟੈਕਸ ਨਹੀਂ ਲੱਗੇਗਾ। ਜਦੋਂ ਤੁਹਾਡੀ obviously savings is above 65,000 ਜਾਂ ਹਰ ਸਾਲ ਉਹ ਜੋ ਰੂਮ ਵੱਧਦਾ ਜਾਂਦਾ ਹੈ ਦੈਨ ਤੁਹਾਨੂੰ ਉਹ ਪੈਸੇ ਇਨਵੈਸਟਮੈਂਟ ਅਕਾਊਂਟ ਵਿੱਚ ਪਾਣੇ ਪੈਣੇ ਆ ਐਂਡ ਉਹ ਵਾਲੀ ਇਨਕਮ ਜਿਹੜੀ ਉਹ ਟੈਕਸੇਬਲ ਹੋਏਗੀ ਜੀ। ਇਹ ਤਾਂ ਇੱਕ TFSA ਹੈ। ਹੋਰ ਇਸ ਤਰ੍ਹਾਂ ਦੀ ਕੋਈ ਹੋਰ ਪ੍ਰੋਵੀਜ਼ਨਸ ਹੈਗੇ ਜਿਵੇਂ ਜਿਹਦੇ ਨਾਲ ਉਹ ਬੈਨੀਫਿਟ ਹੋ ਸਕਦਾ ਟੈਕਸ ਦਾ, ਜਿਵੇਂ RRSP ਹੋ ਗਈ ਜਾਂ ਹੋਰ ਇਸ ਤਰ੍ਹਾਂ ਦਾ ਕੁਝ? RSP is another good one. RSP is similar to TFSA. ਇਹਨਾਂ 'ਚ ਦੋਨਾਂ 'ਚ ਇਹ ਫਰਕ ਹੈਗਾ ਵੀ ਜਿਹੜੀ RSP ਹੈਗੀ ਆ ਤੁਸੀਂ ਆਪਣੇ ਖਰਚੇ ਵਿੱਚ ਪਾ ਸਕਦੇ ਹੋ, ਐਵਰੀ ਈਅਰ ਤੁਸੀਂ ਕੰਟਰੀਬਿਊਟ ਕਰੋਗੇ ਐਂਡ ਜਦੋਂ ਤੁਹਾਨੂੰ ਕਢਾਉਣੇ ਪੈਣਗੇ ਉਦੋਂ RSP 'ਚੋਂ ਤੁਹਾਨੂੰ ਟੈਕਸ ਲੱਗੇਗਾ, whereas TFSA ਨਾ ਤੁਹਾਨੂੰ ਡਿਡਕਸ਼ਨ ਮਿਲੇਗੀ ਨਾ ਹੀ ਤੁਹਾਨੂੰ ਟੈਕਸ ਲੱਗੇਗਾ ਜਦੋਂ ਕਢਾਓਗੇ। ਦੋਨਾਂ ਦਾ ਥੋੜ੍ਹਾ ਬਹੁਤ ਫਰਕ ਹੈਗਾ ਡਿਪੈਂਡਿੰਗ ਔਨ ਵਾਟ ਯੋਰ ਗੋਲਸ ਆਰ। RSP ਦੀ ਲਿਮਿਟੇਸ਼ਨ ਇਹ ਹੈਗੀ ਆ ਵੀ ਤੁਸੀਂ ਹਰ ਸਾਲ ਅਬਾਊਟ 26,000 ਜੇ ਤੁਸੀਂ 1 ਲੱਖ ਤੋਂ ਵੱਧ ਕਮਾ ਰਹੇ ਹੋ ਦੈਨ $26,000 ਤੱਕ ਤੁਸੀਂ RSP ਵਿੱਚ ਕੰਟਰੀਬਿਊਟ ਕਰ ਸਕਦੇ ਹੋ ਐਵਰੀ ਈਅਰ। And it's to save your money for the future क्योंकि आजकल काफ़ी private industry is a very big industry and काफ़ी लोग की अपनी pensions बारे सोच नहीं कर रहे, अपनी retirement बारे सोच नहीं रहे क्योंकि इतने घर ही बहुत महंगे गए हैं, mortgages pay off करनी है। So RSP is introduced for that purpose and O2C RSP I always suggest we maximize it, but at the same time think of TFSA as a tax saving vehicle as well. ਜੀ ਹੁਣ ਜਿਵੇਂ ਨਵੇਂ ਇਮੀਗ੍ਰੈਂਟ ਆ ਰਹੇ ਆ ਉਹਨਾਂ ਕੋਲ ਜ਼ਿਆਦਾਤਰ ਜਾਣਕਾਰੀ ਨਹੀਂ ਹੁੰਦੀ ਕਿ ਕਿਸ ਤਰ੍ਹਾਂ ਉਹਨਾਂ ਨੂੰ RESP, RRSP, TFSA ਜਾਂ ਹੋਰ ਤਰ੍ਹਾਂ ਦੀ ਜੋ ਪਾਲਿਸੀਜ਼ ਹੈਗੀਆਂ ਉਹ ਲੈਣੀਆਂ ਚਾਹੀਦੀਆਂ ਜੋ ਉਹਨਾਂ ਲਈ ਬੈਨੀਫੀਸ਼ੀਅਲ ਤਾਂ ਹੈਗੀਆਂ ਹੀ ਹੈ ਪਰ ਟੈਕਸ ਕਲੇਮ ਵੇਲੇ ਵੀ ਉਹਨਾਂ ਨੂੰ ਬੈਨੀਫਿਟ ਹੋ ਸਕਦਾ ਹੈ। ਇਸ ਤਰ੍ਹਾਂ ਦਾ ਹੋਰ ਤੁਸੀਂ ਨਵੇਂ ਇਮੀਗ੍ਰੈਂਟਸ ਨੂੰ ਕੀ ਸੁਝਾਅ ਦੇਣਾ ਚਾਹੋਗੇ? ਮੈਂ ਆਲਵੇਜ਼ ਸੁਜੈਸਟ ਕਰਾਂਗਾ ਵੀ ਉਹ ਆਪਣੇ ਅਕਾਊਂਟੈਂਟਸ ਨਾਲ ਆਲਵੇਜ਼ ਡਿਸਕਸ ਕਰਨ ਵੀ ਉਹਨਾਂ ਨੂੰ ਕੀ ਬੈਨੀਫੀਸ਼ੀਅਲ ਹੈਗਾ ਹੈ ਉਹਨਾਂ ਦੀ ਸਰਕਮਸਟੈਂਸਸ ਵਿੱਚ, ਕੀ ਉਹਨਾਂ ਨੂੰ ਸੂਟ ਕਰੇਗਾ, ਕੀ ਆਪਣਾ ਉਹਨਾਂ ਨੂੰ ਟੈਕਸ ਬਚਾਏਗਾ, ਐਜ਼ ਵੈਲ ਐਜ਼ ਉਹ ਵੀ ਆਪਣੀ ਖੁੱਲ੍ਹ ਕੇ ਗੱਲ ਦੱਸਣ ਵੀ ਸਾਡੇ ਆਹ ਸਰਕਮਸਟੈਂਸਸ ਹੈਗੇ ਨੇ ਤਾਂ ਕਿ ਅਕਾਊਂਟੈਂਟ ਨੂੰ ਵੀ ਖੁੱਲ੍ਹ ਕੇ ਪਤਾ ਲੱਗੇ ਵੀ ਐਗਜ਼ੈਕਟਲੀ ਮੈਂ ਕੀ ਸੁਜੈਸਟ ਕਰ ਸਕਾਂ।
ਐਂਡ ਐਜ਼ ਵੈਲ ਐਜ਼ ਕਈ ਵਾਰੀ ਉਹ ਚੱਕਦੇ ਨੇ ਕਿ ਬਈ ਅਕਾਊਂਟੈਂਟ ਨੂੰ ਮਿਲਾਂਗੇ ਪਤਾ ਨਹੀਂ ਕਿੰਨੀ ਫੀਸ ਲੱਗੇਗੀ. If they're worried about that, then what I would suggest is to reach out to a lot of the financial societies. CPA Institute through kafi seminars put up on the they can reach the institute, they can reach their local societies to figure out bhai koi financial session hoye jithon di ਉਹਨਾਂ ਨੂੰ ਉਹ information ਮਿਲ ਸਕੇ. ਜੀ ਐਮਪੀਜ਼ ਵੱਲੋਂ ਵੀ ਅਸੀਂ ਦੇਖਿਆ ਕਿ ਕਈ ਵਾਰ ਟੈਕਸ ਫਾਈਲਿੰਗ ਵੇਲੇ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਉੱਥੇ ਵੀ ਜਾ ਕੇ ਉਹ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਸਿਰਫ ਟੈਕਸ ਫਾਈਲਿੰਗ ਲਈ ਹੈਲਪ ਕਰਦੇ ਹਨ? No, MPs is a great source. They obviously meet a lot of charitable organizations and societies. So they're also a good resource to get in touch with, and they can guide you to the right place where you can go. ਜੀ ਥੈਂਕ ਯੂ ਸੋ ਮਚ, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਇੰਨੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ. ਜਾਂਦੇ ਜਾਂਦੇ ਖਾਸ ਤੌਰ ਤੇ ਨਵੇਂ ਇਮੀਗ੍ਰੈਂਟਸ ਜਾਂ ਸਟੂਡੈਂਟਸ ਜੋ ਇਸ ਵੇਲੇ ਕੈਨੇਡਾ ਆ ਰਹੇ ਨੇ ਉਹਨਾਂ ਲਈ ਕੋਈ ਸੁਝਾਅ? The best thing is ਬਈ ਆਪਣੇ ਜਿਹੜੇ ਅਕਾਊਂਟੈਂਟਸ ਹੈ ਉਹਨਾਂ ਨੂੰ ਮਿਲੋ, ਤੁਸੀਂ ਉਹਨਾਂ ਨੂੰ ਆਪਣਾ ਦੱਸੋ ਬਈ ਆ ਮੇਰੇ ਸਰਕਮਸਟੈਂਸਿਸ ਹੈ, ਐਂਡ ਉਹ ਆਬਵੀਅਸਲੀ ਤੁਹਾਨੂੰ ਗਾਈਡ ਕਰਨਗੇ ਬਈ ਤੁਸੀਂ ਇਹ ਪੈਥ ਫੋਲੋ ਕਰੋ. ਕੀਪ ਆਲ ਯੂਰ ਡਾਕੂਮੈਂਟੇਸ਼ਨ, ਆਬਵੀਅਸਲੀ ਦੈਟਸ ਨੈਸੈਸਰੀ, ਕਿਉਂਕਿ ਸੀਆਰਏ ਨਾਲ ਆਬਵੀਅਸਲੀ ਇਨ ਕੇਸ ਕਦੀ ਵੀ ਉਹ ਰੈਕਰਡਸ ਮੰਗਣ ਐਂਡ ਤੁਹਾਡੇ ਕੋਲ ਨਾ ਹੋਣ, then they can deny your claims. So make sure you always keep your records at least for 3 to 7 year period, but that will depend 3 years je individual hai gyo, je 7 saal je tusi business hai gyo. ਜੀ with record you mean every expenses ਜੋ ਵੀ ਉਹਨਾਂ ਨੇ ਕੀਤੇ ਆ ਪੂਰੇ ਸਾਲ ਵਿੱਚ ਸਾਰਿਆਂ ਦੇ ਉਹ ਬਿਲਸ ਵਗੈਰਾ ਉਹਨਾਂ ਨੂੰ ਸਾਂਭ ਕੇ ਰੱਖਣੇ? ਹਾਂਜੀ, ਜੇ ਸਟੂਡੈਂਟਸ ਹੈ ਗyo then tuition slips ਰੱਖੋ, ਜੇ businesses ਹੈ gyo then ਸਾਰੇ income ਖਰਚਿਆਂ ਦੀ receipts. Thank you so much for sharing all this information. Thank you for having me. Thank you. ਸੋ ਐਸੀ ਸਾਡੀ ਖਾਸ ਗੱਲਬਾਤ ਪਵਨਜੀਤ ਸੋਹੀ ਜੀ ਦੇ ਨਾਲ, ਜਿਨ੍ਹਾਂ ਨੇ ਖਾਸ ਤੌਰ ਤੇ ਟੈਕਸ ਫਾਈਲਿੰਗ ਸੰਬੰਧੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ. ਉਮੀਦ ਕਰਦੇ ਹਾਂ ਸਾਡੀ ਇਹ ਖਾਸ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ. ਫਿਰ ਤੋਂ ਮੁਲਾਕਾਤ ਹੋਏਗੀ ਅਗਲੇ ਹਫਤੇ ਇੱਕ ਹੋਰ ਨਵੇਂ ਮੁੱਦੇ ਦੇ ਨਾਲ. ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ.